इस वीडियो को लाइक करें, हमारे चैनल को सब्सक्राइब कर बेल आइकन जरूर प्रेस करें हमारी न्यू वीडियो सबसे पहले देखने के लिए। इश्क नहीं हुंदा नाल तवीजा ते छड़ दे कलम दवाता। इश्क जिन्हां दे हड्डी रचिया ओ नहीं पुछदे जातां। तत्ती सीख ते मक्खन पकाना बड़ा ही औखा काम है। बच्चे दे के रब नू मनाना सखी हुसैन दा काम है। अस्सलाम अलैकुम। आ गया दोस्तों तुहाडा यार मलक, की हाल है दोस्तों? तुहाडा ठीक हो? अल्लाह तुहानू तुहाडे बच्चियां नू तुहाडे वड्डियां नू सेहत तंदुरुस्ती देवे जी। ते काफ़ी दोस्त मैनू कह रहे सन कि मलक साहब साढ़े तित्तर जिहड़े ने ओह डरदे ने, उहनां नू सिखाउण वास्ते कोई वीडियो बना के ला दिओ। मैं जी अज जनाब की खिदमत हाज़र होया वीडियो लै के जी। तो काफ़ी दोस्तों की फरमाइश सी, तो मेरी वीडियो एंड तक देखिया करो और लाइक करया करो, शेयर करया करो, घंटी के बटन नूं दबाया करो। तो अज मैं जनाब तुहानूं दसांगा कि तुसी अपने तित्तर का डर किवें लाना। तो दोस्तों तुसी दो दिन अपने तित्तर नूं भुखा रखना है पिंजरे दे विच, ठीक है जी? दो दिन उस तो पहले तुमने कुछ पाया होना चाहिए, मतलब दोस्त समझन के दो दिन जड़ा भुखा ही बिल्कुल ही दो तो चार दिन हो जाए तो इस तरह नहीं, दो दिन भुखा रखना है। जिदन तुसी इन्हें सिखाना है ना तो दो दिन भुखा रखना है। तो जनाब वो तुसी हाथ उत्ते बाजरा पाना, ठीक है ना जी? पिंजरे दे विच उहनूं दो दिन भुखा रखना है तो हाथ दे उत्ते तुसी बाजरा पा के तो हाथ उहदे अल करना है, ठीक है? अब वो खाण लग पेगा। दोस्तों गल समझ गए हो ना? दो दिन तुसी अपने तित्तर नूं भुखा रखना है पिंजरे दे विच, ठीक है जी? तो नाल उहनूं चुटकली मारदे रहना तो उहनूं जनाब अपने हाथ दे उत्ते बाजरा पा लेना तो पिंजरे का मूँह खोल के उहदे विच जनाब तुसी इहनूं अपने हाथ नूं अगे करना है, ठीक है ना जी? तो वो दोस्तों तुहाडा तित्तर जिहड़ा तुहाडे नाल जिहड़ा वो थोड़ा थोड़ा तुहाडे हाथ तो बाजरा जिहड़ा चुकन लग पेगा। तो बाजरा तुसी थले नहीं खिलारना, तो बाजरे नूं तुसी अपने हाथ रखना है तो वह जनाब थोड़ा जिहा खा ले, थोड़ा जिहा खाएगा, थोड़ा जिहा डरेगा तो उहदा डर जिहड़ा आस्ता आस्ता उतरना शुरू हो जाएगा, ठीक है जी? तो जो तुसीं इहनूं टंगना ना तो उहदे उत्ते हल्का फुल्का कपड़ा पा लेना जिथे तुसीं तार ते टंगना है या दरख्त नाल टंगना है ताकि उत्तों चीलां कौवियां कोलों जिहड़ा ना वो महफूज रहे और डरे ना, ठीक है ना जी? तो वह जनाब जो तुसीं इहनूं अपने हाथ ते बाजरा पाओगे और तुहाडे हाथ तों बाजरा थोड़ा थोड़ा खाएगा। तो इस तरह करके तुसी हाथ ते पालक भी पा लेनी है, बरीक पालक कट के ना तो देखो हुण सारे खांदे ने, कोई भी तुहाडे कोलों डरेगा नहीं। मैं तुहानू हाले कि तुहानू दिखाउण वास्ते मैं वीडियो जिहड़ी है वह जनाब मैं बनाई है। तो यह हुण तुसी आ देखो बाजरा मस्तियां करनगे तुहाडे नाल। सिर्फ दो दिन के अल्लाह के फजल ना जिड़ा मर्जी भैड़ा तित्तर है ना जिड़ा तुहानू मारदा है या जो भी करदा है वह जनाब दो दिन के अल्लाह के फजल नाल वो तुहाडे नाल जिहड़ा गिज्जा, ठीक है जी? इत्थों तुसी बाहर भी कढ़ोगे ना तो तुहाडे नाल ही बाहर आ जाएगा, तो यह तुहाडा गिज जाएगा। हाथ के उत्ते तुसी बाजरा पा के थनू दरवाजा खोल के तो इंज अगे करना तो उन्हें जनाब सारे ने बाजरा चुगन लग पैना। तो जिहड़ा डरदा जिहड़ा पिछे है
ਜਿਹੜੇ ਖਾਂਦੇ ਪਏ ਨੇ ਇਹਨਾਂ ਨੂੰ ਥੋੜ੍ਹਾ ਜਿਹਾ ਪਿੱਛੇ ਕਰਕੇ ਅਤੇ ਜਿਹੜਾ ਪਿੱਛੇ ਹੈਗਾ ਖੜ੍ਹਾ ਉਹਨੂੰ ਤੁਸੀਂ ਆਪਣੇ ਵੱਲ ਕਰ ਲਓ। ਉਹ ਵੀ ਜਨਾਬ ਤੁਹਾਡੇ ਨਾਲ ਰਲ ਕੇ ਅਤੇ ਖਾਣ ਲੱਗ ਪਏਗਾ। ਅਤੇ ਦੋਸਤੋ ਕੋਈ ਐਡਾ ਮੁਸ਼ਕਲ ਕੰਮ ਨਹੀਂ ਹੈਗਾ, ਠੀਕ ਹੈ ਨਾ। ਅਤੇ ਇੱਕ ਫਾਰਮੂਲਾ ਇਹ ਹੋ ਗਿਆ, ਦੂਜਾ ਹੁਣ ਜਦੋਂ ਤੁਸੀਂ ਬਾਹਰ ਜਾਣਾ ਇਹਦੇ ਉਹ ਫਾਰਮੂਲਾ ਕਿ ਤੁਹਾਡੇ ਨਾਲ ਜਿਹੜਾ ਹੱਥ 'ਤੇ ਬਾਜ ਰੱਖਾਏਗਾ ਉਹ ਤੁਹਾਡੇ ਨਾਲ ਤੁਹਾਡੇ ਕੋਲ ਡਰੇਗਾ ਨਹੀਂ, ਇਹ ਫਾਰਮੂਲਾ ਜੀ। ਅਤੇ ਦੂਸਰਾ ਫਾਰਮੂਲਾ ਇਹ ਵੇ ਕਿ ਇਹਦੇ ਜਦੋਂ ਗਿੱਜ ਜਾਵੇ ਇਹਦੇ ਪਰ ਜਿਹੜੇ ਨੇ ਉਹ ਤੁਸੀਂ ਬੰਨ੍ਹ ਲੈਣਾ ਧਾਗੇ ਧੁੱਗੇ ਦੇ ਨਾਲ, ਠੀਕ ਹੈ ਨਾ। ਅਤੇ ਜੇ ਛੋਟੇ ਨੇ ਤਾਂ ਕੱਟ ਲੈਣਾ, ਜੇ ਬੱਚੇ ਨੇ ਤਾਂ, ਜੇ ਵੱਡੇ ਨੇ ਤਾਂ ਉਹਨੂੰ ਧਾਗੇ ਨਾਲ ਬੰਨ੍ਹ ਲੈਣਾ, ਠੀਕ ਹੈ ਜੀ। ਉਹ ਬੰਨ੍ਹ ਕੇ ਅਤੇ ਤੁਸੀਂ ਜਨਾਬ ਇਹਨੂੰ ਮਿੱਟੀ ਵਾਲੀ ਜਗ੍ਹਾ 'ਤੇ ਛੱਡ ਦਿਓ ਅਤੇ ਥੋੜ੍ਹਾ ਥੋੜ੍ਹਾ ਇੱਕ ਹੱਥ ਦੇ ਨਾਲ ਕੋਈ ਚੀਜ਼ ਰੱਖੋ ਅਤੇ ਉਹਨੂੰ ਥੋੜ੍ਹਾ ਥੋੜ੍ਹਾ ਖੋਦਣ ਲੱਗ ਪਵੋ। ਇਹ ਤੁਹਾਡੇ ਨਾਲ ਨਾਲ ਮਸਤੀਆਂ ਕਰੇਗਾ ਔਰ ਜਨਾਬ ਤੁਹਾਡੇ ਨਾਲ ਨਾਲ ਜਿਹੜਾ ਇਹ ਗਿੱਜ ਜਾਏਗਾ, ਠੀਕ ਹੈ ਨਾ। ਇਹ ਦੂਜਾ ਫਾਰਮੂਲਾ, ਠੀਕ ਹੋ ਗਿਆ ਨਾ ਜੀ। ਅਤੇ ਤੀਸਰਾ ਫਾਰਮੂਲਾ ਇਹ ਵੇ ਕਿ ਤੁਸੀਂ ਜਿਹੜੀ ਉਹ ਆਟਾ ਮਲਾਈ ਬਣਾ ਕੇ, ਉਹ ਤੁਹਾਨੂੰ ਮੈਂ ਤਰੀਕਾ ਦੱਸਿਆ, ਮੇਰੀ ਵੀਡੀਓ ਲੱਗੀਆਂ ਨੇ, ਮਲਕ ਹੰਟਰ ਨੂੰ ਕਰੋਗੇ ਤਾਂ ਉਹ ਜਨਾਬ ਵੀਡੀਓ ਆ ਜਾਏਗੀ ਉਹਦੀ, ਠੀਕ ਹੈ ਨਾ ਜੀ, ਆਟਾ ਮਲਾਈ ਦੀ। ਅਤੇ ਦੋਸਤੋ ਮੇਰਾ ਵਟਸਐਪ ਨੰਬਰ ਜਿਹੜਾ, ਅੱਜ ਵੀ ਮੈਨੂੰ ਇੱਕ ਦੋਸਤ ਕਹਿ ਰਹੇ ਸਨ ਕਿ ਮਲਕ ਸਾਹਿਬ ਤੁਸੀਂ ਆਪਣਾ ਵਟਸਐਪ ਨੰਬਰ ਜਿਹੜਾ ਉਹ ਜ਼ਰਾ ਸਪੀਡ ਨਾਲ ਦੱਸ ਦਿੰਦੇ ਹੋ ਅਤੇ ਮੈਂ ਜਨਾਬ ਲਵੇ। ਅਤੇ ਮੇਰਾ ਵਟਸਐਪ ਨੰਬਰ ਹੈ ਦੋਸਤੋ 03, ਲਿਖ ਲਵੋ ਦੋਸਤੋ 03 03, ਦੋ ਦਫ਼ਾ 03, ਠੀਕ ਹੈ ਜੀ, 03 03 4 8 5 8 2 7 3, ਠੀਕ ਹੈ ਨਾ ਜੀ। ਹੁਣ ਤਾਂ ਮੈਂ ਤੁਹਾਨੂੰ ਆਰਾਮ ਨਾਲ ਲਿਖਾ ਦਿੱਤਾ ਅਤੇ ਕੋਸ਼ਿਸ਼ ਕਰਿਆ ਕਰਾਂਗਾ ਸਕਰੀਨ ਦੇ ਉੱਤੇ ਵੀ ਮੇਰਾ ਨੰਬਰ ਆਇਆ ਕਰੇ ਅਤੇ ਉਹ ਵੀ ਮੈਂ ਇਨਸ਼ਾਅੱਲਾ ਹੁਣ ਅੱਜ ਜਿਹੜੀ ਹੁਣ ਵੀਡੀਓ ਬਣਾਵਾਂਗਾ ਉਹਦੇ 'ਤੇ ਮੈਂ ਲਾ ਦੇਵਾਂਗਾ, ਠੀਕ ਹੈ ਨਾ ਜੀ। ਜਿਹੜੇ ਮੇਰੇ ਦੋਸਤ ਨੂੰ ਤੰਗੀ ਹੁੰਦੀ ਹੈ ਮੇਰੇ ਵੀਰ ਨੂੰ, ਉਹ ਜਨਾਬ ਉਹਨੂੰ ਤੰਗੀ ਵੀ ਨਹੀਂ, ਇਨਸ਼ਾਅੱਲਾ ਆਏਗੀ। ਅਤੇ ਦੋਸਤੋ ਮੇਰੇ ਚੈਨਲ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਔਰ ਘੰਟੀ ਦੇ ਬਟਨ ਦਬਾਇਆ ਕਰੋ, ਸਬਸਕ੍ਰਾਈਬ ਕਰ ਦਿਆ ਕਰੋ। ਅਤੇ ਤੁਹਾਡਾ ਦੋਸਤੋ ਜਾਂਦਾ ਕੁਛ ਨਹੀਂ, ਨਾ ਕੋਈ ਤੁਹਾਡਾ ਪੈਸਾ ਲੱਗਣਾ, ਨਾ ਕੋਈ ਧੇਲਾ ਲੱਗਣਾ, ਠੀਕ ਹੈ ਨਾ ਜੀ। ਅਤੇ ਉਹ ਤੁਸੀਂ ਲਾਈਕ ਵਧਾ ਦਿਓਗੇ ਅਤੇ ਤੁਹਾਡੀ ਮਿਹਰਬਾਨੀ ਹੈ, ਤਾਂ ਕਿ ਉਹਨਾਂ ਦੋਸਤਾਂ ਤੱਕ ਜਿਹੜੇ ਦੋਸਤਾਂ ਤੱਕ ਡਾਕਟਰ ਵਗੈਰਾ ਨਹੀਂ ਜਾ ਸਕਦੇ ਉਹਨਾਂ ਨੂੰ ਵੀ ਇਹਨਾਂ ਮੇਰੇ ਵੀਡੀਓ ਵੇਖ ਕੇ ਅਤੇ ਉਹਨਾਂ ਦੇ ਕੋਈ ਪਰਿੰਦੇ ਜਿਹੜੇ ਬਿਮਾਰ ਨੇ, ਢਿੱਲੇ ਮੱਠੇ ਨੇ, ਉਹ ਬਚ ਜਾਣਗੇ। ਇਹ ਸਦਕਾ ਜਾਰੀ ਹੁੰਦਾ ਅਤੇ ਤੁਹਾਨੂੰ ਵੀ ਨੇਕੀ ਮਿਲੇਗੀ ਅਤੇ ਮੈਨੂੰ ਵੀ ਨੇਕੀ ਮਿਲੇਗੀ, ਠੀਕ ਹੈ ਨਾ ਜੀ। ਅਤੇ ਫਿਰ ਅਗਲੇ ਉਹ ਫਿਰ ਕਈ ਦੋਸਤ ਨੇ ਤਾਂ ਉਹ ਕਹਿੰਦਾ ਚੁੱਕ ਲਿਆ ਗੁਨਾਹਗਾਰਾਂ ਨੂੰ, ਅਸੀਂ ਤਾਂ ਅੱਗੇ ਹੀ ਤੇਰੇ ਹਾਂ, ਠੀਕ ਹੈ ਨਾ ਜੀ। ਜਦੋਂ ਡਾਕਟਰ ਪੈਸੇ ਬਹੁਤ ਲੈਂਦੇ ਨੇ ਨਾ, ਤਾਂ ਉਹ ਫਿਰ ਇੰਝ ਹੀ ਅਗਲੇ ਕਹਿੰਦੇ ਨੇ ਕਿ ਯਾ ਅੱਲਾ ਚੁੱਕ ਲਿਆ ਗੁਨਾਹਗਾਰਾਂ ਨੂੰ, ਅਸੀਂ ਤਾਂ ਅੱਗੇ ਹੀ ਤੇਰੇ ਹਾਂ। ਅਤੇ ਇਹ ਚੀਜ਼ਾਂ ਜਿਹੜੀਆਂ ਨੇ ਥੋੜ੍ਹੀਆਂ ਜਿਹੀਆਂ ਤੁਸੀਂ ਲੋਕਾਂ ਤੱਕ ਕਰੋ, ਤਾਂ ਕਿ ਨੇਕੀ ਦਾ ਜ਼ਰੀਆ ਜਿਹੜਾ ਅਸੀਂ ਸਾਰੇ ਬਣੀਏ। ਇੱਕ ਲੈ ਕੇ ਤੁਸੀਂ ਉਹਦੇ ਨਾਲ ਕਾਫੀ ਦੋਸਤਾਂ ਨੂੰ ਫਰਕ ਪੈ ਜਾਏਗਾ, ਤਾਂ ਕਿ ਜਿਹੜੇ ਮੈਂ ਅਕਸਰ ਵੀਡੀਓ ਦੇ ਵਿੱਚ ਇਹੀ ਕਹਿੰਦਾ ਨਾ ਕਿ ਜਿਹੜੇ ਦੋਸਤ ਵਿਚਾਰੇ ਗਾਉਂ 'ਚ ਰਹਿੰਦੇ ਨੇ, ਪਿੰਡਾਂ 'ਚ ਰਹਿੰਦੇ ਨੇ, ਦਿਹਾਤਾਂ 'ਚ ਰਹਿੰਦੇ ਨੇ, ਡੇਰਿਆਂ 'ਤੇ ਰਹਿੰਦੇ ਨੇ, ਦੂਰ ਦੂਰ, ਉੱਥੋਂ ਤੱਕ ਡਾਕਟਰ ਕੀ, ਉੱਥੋਂ ਤੱਕ ਤਾਂ ਕੋਈ ਸ਼ਾਇਦ ਜਾਂਦੀ ਨਹੀਂ, ਅਤੇ ਉਹ ਵਿਚਾਰੇ ਕਿਵੇਂ ਆਪਣਾ ਜਾਨਵਰ ਚੁੱਕਣਗੇ ਅਤੇ ਡਾਕਟਰ ਕੋਲ ਲੈ ਕੇ ਆਉਣਗੇ। ਉਹ ਜ਼ਾਇਆ ਹੋਣ ਤੋਂ ਬਚ ਜਾਏਗੀ ਇੱਕ ਜਾਨ, ਔਰ ਉਹ ਤੁਹਾਨੂੰ ਅਗਰ ਮੇਰੀ ਆਵਾਜ਼ ਉੱਥੋਂ ਤੱਕ ਪਹੁੰਚੇ ਅਤੇ ਜਨਾਬ ਉਹਨੂੰ ਸ਼ਫਾ ਹੋ ਜਾਵੇ ਜਾਨਵਰ ਨੂੰ, ਅਤੇ ਉਸ ਭਾਈ ਵੀ ਜਿਹੜਾ ਮੇਰੀ ਵੀਡੀਓ ਵੇਖੇਗਾ ਅਤੇ ਜਦੋਂ ਜਦ ਕਰੇਗਾ ਅਤੇ ਉਹ ਜਨਾਬ ਬਚ ਜਾਏਗਾ, ਠੀਕ ਹੈ ਨਾ। ਅਤੇ ਕਾਫੀ ਦੋਸਤ ਮੈਨੂੰ ਪੁੱਛਦੇ ਨੇ ਕਿ ਮਲਕ ਸਾਹਿਬ ਮੇਰਾ ਕੁੱਤਾ ਜਿਹੜਾ ਉਹ ਬਿਮਾਰ ਹੈ, ਉਹਨੂੰ ਮੈਂ ਕੀ ਦੇਵਾਂ, ਠੀਕ ਹੈ ਨਾ ਜੀ। ਅਤੇ ਕਾਫੀ ਦੋਸਤ ਐਸੇ ਨੇ ਉਹ ਮੇਰੇ ਕੋਲ ਪੁੱਛ ਲੈਂਦੇ ਨੇ ਕਿ ਜੀ ਉਹ ਮੇਰਾ ਤਿੱਤਰ ਬਿਮਾਰ ਹੈ, ਉਹਨੂੰ ਮੈਂ ਕੀ ਦੇਵਾਂ, ਜਾਂ ਮੇਰਾ ਤਿੱਤਰ ਅੰਡੇ ਨਹੀਂ ਦੇ ਰਿਹਾ ਉਹਦੇ ਵਾਸਤੇ ਦੱਸੋ, ਜਾਂ ਮੇਰੇ ਕਬੂਤਰ ਬਿਮਾਰ ਨੇ ਉਹਦੇ ਵਾਸਤੇ ਦੱਸੋ, ਜਾਂ ਮੈਂ ਤੋਤੇ ਰੱਖੇ ਨੇ। ਉਹ ਫਿਰ ਸਾਰਾ ਜੋ ਅਸੀਂ ਫਾਰਮ 'ਤੇ ਰੱਖਿਆ ਉਹ ਫਿਰ ਜਿਹੜਾ ਉਹ ਮੈਂ ਕੁਛ, ਮੈਨੂੰ ਦਵਾਈਆਂ ਦਾ ਪਤਾ, ਕੁਛ ਫਿਰ ਮੈਂ ਆਪਣੇ ਡਾਕਟਰਾਂ ਕੋਲੋਂ ਪੁੱਛ ਕੇ ਅਤੇ ਉਹ ਮੈਂ ਫਿਰ ਤੁਹਾਨੂੰ ਜਿਹੜਾ ਦੱਸ ਦਿੰਦਾ ਵਾਂ। ਅਤੇ ਵੈਸੇ ਤਾਂ ਅਸੀਂ ਜ਼ਿਆਦਾ ਦੇਸੀ ਫਾਰਮੂਲੇ ਇਸਤੇਮਾਲ ਕਰੀਦੇ ਨੇ ਅਤੇ ਦਵਾਈਆਂ ਜਿਹੜੀਆਂ ਨੇ ਉਹ ਘੱਟ ਹੀ ਇਸਤੇਮਾਲ ਕਰੀਦੀਆਂ ਨੇ, ਕਿਉਂਕਿ ਦਵਾਈ ਜਿਹੜੀ ਹੈ ਉਹ ਇੱਕ ਤਾਂ ਮਹਿੰਗੀ ਬੜੀ ਹੈ ਅਤੇ ਦੂਜਾ ਜਿਹੜਾ ਉਹ ਟੀਕੇ ਸ਼ੀਕੇ ਹੋਣ ਉਹ ਤਾਂ ਅਸੀਂ ਫਿਰ ਲਵਾ ਲੈਂਦੇ, ਕਿਉਂਕਿ ਉਹ ਤਾਂ ਲਵਾਉਣੇ ਲਾਜ਼ਮੀ ਨੇ ਨਾ। ਅਤੇ ਉਹ ਅਸੀਂ ਆਪਣੇ ਸਾਰੇ ਫਾਰਮ 'ਤੇ ਜਿੰਨੇ ਜਾਨਵਰ ਨੇ, ਕੁੱਤੇ ਨੇ, ਤਿੱਤਰ ਨੇ, ਹਿਰਨ ਨੇ, ਮੋਰ ਨੇ, ਉਹ ਸਾਰਾ ਜਨਾਬ ਅਸੀਂ ਉਹਨਾਂ ਨੂੰ ਟੀਕੇ ਸ਼ੀਕੇ ਪ੍ਰੋਪਰ ਡਾਕਟਰ ਇੱਕ ਰੱਖੇ ਨੇ ਅਤੇ ਉਹ
ਸਾਡੇ ਕੋਲ ਮੌਜੂਦ ਹੁੰਦੇ ਹਰ ਟਾਈਮ ਅਤੇ ਮੇਰਾ ਸਟਾਫ ਜਿਹੜਾ ਉਹ ਹੁੰਦਾ ਸਾਫ਼ ਸੁਥਰਾ ਸਾਡਾ ਕੰਮ ਹੈ ਠੀਕ ਹੈ ਨਾ ਜੀ ਲਾਇਸੈਂਸ ਮੈਂ ਜਿਹੜਾ ਹਰ ਚੀਜ਼ ਦੇ ਉਹ ਲਏ ਨੇ ਵਾਈਲਡ ਲਾਈਫ ਕੋਲੋਂ ਅਤੇ ਜਨਾਬ ਉਹ ਕੋਈ ਤੁਹਾਡੇ ਕੋਲ ਲਾਇਸੈਂਸ ਹੋਵੇਗਾ ਤੁਹਾਨੂੰ ਕਿਸੇ ਕਿਸਮ ਦੀ ਕੋਈ ਟੈਨਸ਼ਨ ਨਹੀਂ ਕੋਈ ਪਰੇਸ਼ਾਨੀ ਨਹੀਂ ਦੋਸਤੋ ਹਕੂਮਤ ਦਾ ਖਾਤਾ ਹੁੰਦਾ ਥੋੜ੍ਹੇ ਜਿਹੇ ਪੈਸੇ ਹੁੰਦੇ ਨੇ ਕੋਈ ਜ਼ਿਆਦਾ ਨਹੀਂ ਹੈ ਅਤੇ ਚੀਜ਼ ਵੀ ਦੇਖੋ ਤੁਸੀਂ ਐਡੀ ਕੀਮਤੀ ਰੱਖੀ ਹੈ ਅਤੇ ਉਹ ਲੈ ਕੇ ਤੁਸੀਂ ਜਿੱਥੇ ਮਰਜ਼ੀ ਫਿਰੋ ਤੁਹਾਨੂੰ ਡਰ ਖੌਫ ਕੋਈ ਨਹੀਂ ਠੀਕ ਹੈ ਜੀ ਮੈਨੂੰ ਦਿਓ ਇਜਾਜ਼ਤ ਅਸਲਾਮੁਅਲੈਕਮ ਰਹਿਮਤੁਲਾਹ ਵਬਰਕਾਤੂ।